तो कैसे हैं आप लोग? तो आओ यार शुरू करते हैं बिना किसी बकचोदी के। पैसा बर्बाद पहन चोद। नेवर। रुको जरा सबर करो। ਹੋਰ ਕੀ ਹਾਲ ਆ ਪੰਜਾਬ ਦੇ ਸ਼ੇਰਾ। ਅੱਜ ਅਸੀਂ ਆ ਗਏ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜਿਹਦੇ ਵਿੱਚ ਅੱਜ ਦੱਸਾਂਗੇ ਤੁਹਾਨੂੰ ਐਕਟਿਵਾ ਦੀ ਐਵਰੇਜ ਕਿੱਦਾਂ ਦਿੰਦੀ ਆ। राजा जी अपनी शक्तियों का पूरा इस्तेमाल कर रहे हो। ਐਕਟਿਵਾ ਮੋਟਰਸਾਈਕਲ ਦੇ ਜਿਹਨੇ ਅੱਜ ਤੱਕ ਕੋਈ ਮਕੈਨਿਕ ਨੇ ਨਹੀਂ ਦੱਸਿਆ ਹੋਣਾ ਤੁਹਾਨੂੰ। ਕੰਪਨੀ ਵਾਲੇ ਫਿਰ ਵੀ ਦੱਸ ਦਿੰਦੇ ਨੇ, ਪਰ ਉੱਤੇ ਕੀ ਕਰਦੇ ਨੇ ਕਈ ਬੰਦੇ ਅਮਲ ਨਹੀਂ ਕਰਦੇ ਉਹ ਗੱਲਾਂ ਤੇ ਐਕਟਿਵਾ ਮੋਟਰਸਾਈਕਲ ਜੂੰ ਭਜਾਉਂਦੇ ਆ ਜੂੰ। बात तो सही है। ਜੋ ਫਿਰ ਦਿਖਾਣਾ ਮੈਂ ਤੁਹਾਨੂੰ ਇੱਕ ਚੀਜ਼ ਖਾਸ ਜੋ ਐਕਟਿਵਾ 'ਚ ਤੁਸੀਂ ਦੇਖ ਰਹੇ ਹੋ। ਐਕਟਿਵਾ ਦੇ ਵਿੱਚ 40 ਦੀ ਇਕਨੋਮਿਕ ਸਪੀਡ ਆ। ਇਹਦਾ ਕੀ ਮਤਲਬ ਆ ਤੁਹਾਨੂੰ ਪਤਾ ਹੀ ਹੋਣਾ, ਜਿੱਦਾਂ ਕਿ ਇਹਦਾ ਬਹੁਤ ਵੱਡਾ ਮਤਲਬ ਹੈ। ਇਹਦਾ ਮਤਲਬ ਹੈ ਕਿ ਜਿਵੇਂ ਐਵਰੇਜ ਦਿੰਦੀ ਹੈ ਨਾ ਐਕਟਿਵਾ, ਉਹ ਇਸ ਨਿਸ਼ਾਨ ਤੱਕ ਦੀ ਤੁਸੀਂ ਚਲਾਓਗੇ ਇਸ ਰੇਸ ਦੇ ਵਿੱਚ क्या गांडू है? ਤਾਂ ਐਵਰੇਜ ਦੋਗੇ। मिठाई की दुकान पे लेके जाऊंगा 200 में बिक जाएगा। मार ले भाई, मार ले, ले ले मार ले भाई, मैं पीछे होके खड़ा हूं, मार ले मेरी।